लो जी अज तुहानू लैके चलते हैं मैकलैरन फाल ते नाल ही आपां मैकलैरन फाल तो बाहर जाना है डी पुने करी पार के एक वह भी देखांगे छोटे छोटा ट्रिप आ दो ही जगह घूम के आवांगे अज घंटे घंटे दो दो घंटे का ट्रिप आ ये। मेन हाईवे जिहड़ा तरंगा ऑकलैंड वाला हाईवे है उत्तों आप एग्जिट लै गए हैं तो पहुँचने वाले हैं मैकलैरन फाल दे जिहड़ा पहला दृश्य आ उत्थे ते दिखाउंदे हां तुहानूं वक्खो वक्खरे दृश्य। सब तो पहला जिहड़ा दृश्य आ गड्डी पार करांगे आपां ते आ दृश्य आ सब तो पहला इत्थे गड्डी पार करके जे ज़्यादा मीह पिया होवे तां ज़्यादा पानी हुंदा मीह घट पिया जां मीह है नहीं पिया दो तीन दिन तो पानी बहुत घट डिगदा पिया झरने घट बने हुए आ थले नूं पौंड जिहा बनिया होया आ इत्थे एक ना ब्रिज बनिया होया बहुत सोहना उहदे उपर खड़ के ते तुसीं आ ब्रिज आ तुसीं देख सकदे इहदे उपर खड़ के ते तुसीं है ना व्यू पूरा लै सकदे आ आले दुआले दीआं फोटोआं लै सकदे आ जदों विचारा मीह पिया होवे फिर पानी बहुत ज़्यादा होंगे आवाज़ भी पानी की वधिया होंगी है तो इस तो बाद आप चलेंगे अगे ये एंट्री हैगी है मैकलैरन फाल वाली साइड की इतों सिंगल रोड हो जाता दूसरी साइड तो आना इस साइड तो जाना जमा ही छोटा जिहा रोड है ये टाइम हो गया ब्रेकफास्ट का गड्डी गुड्डी पार्क करके असी अपनी सब तो पहला काम भुख लगी सी प्लैन किया हुआ यही भी सैंडविच चाह आप उ जाके छकेंगे तो बस इतने चाह पानी छक के फिर आप जावे फाल वाली साइड से चाह बन गई है साड़ी ब्रैड तैयार है छक के तो असी चलेंगे अगे गड्डी पार करके तुर के आ रोड आ वीडियो मैं थोड़ी जी तेज़ की हुई है क्योंकि इतों 5-10 मिनट लगते उपर जाने तो दो वे है रास्ते दो तो हाँ रास्ते आसानी तो ही जा सकते हैं ये हैगा फॉल्स जिहड़ा मेन मैकलैरन फाल का नाम दिता हुआ यही फॉल्स आ तो छोटा जिहा फॉल्स आ पर यह है कि ट्रैकिंग दे लई जिद्दां तुसीं तुर के आउंदे आ तो बहुत सोहना आ तुर के आना तुर के जाना देखो कुदरती नज़ारे तो दरख्त इन्ने सोहने आ संघने आ दरख्त बहुत सोहना व्यू आता फोटो वगैरह खिंचन लई भी तो ये रास्ते हुण आपां वापस जाना वीडियो नूं थोड़ा जिहा तेज़ किया होया तो छेती ये ट्रिप अपना हो गया खत्म तो हुण असीं चले आ टी पुने जिथे करी पार्क तुहानूं एक दिखा लैणी आ ਤੁਹਾਨੂੰ ਇੰਜਣ ਦਿਖਾ ਦਿੰਦੇ ਆ ਜਿਹੜੀ ਕਰੇਨ ਇੱਥੇ ਪਈ ਔਰ ਬੰਦੇ ਜਿਹੜਾ ਰੇਡੀਏਟਰ ਹੀ ਆ ਇਹਨੂੰ ਲਗਾਇਆ ਦੇਖੋ ਪਟੇ ਬੈਲਟਾਂ ਲਿਸਟਰ ਇੰਜਣ ਦੋ ਇੰਜਣ ਆ ਇਹਨੂੰ ਚਲਾਉਣ ਵਾਲੇ ਅੱਡੀ ਤਕੜੀ ਕਰੇਨ ਤੇ ਹੈ ਕਦੋਂ ਦੀ ਬਣੀ ਹੋਈ ਇਹ ਤਾਂ ਨਹੀਂ ਇੱਥੇ ਲਿਖਿਆ ਬਣਾਈ ਕਹਿੰਦੇ ਆ ਮੈਂ ਨਾਂ ਚੇਤਾ ਭੁੱਲ ਗਿਆ ਇੱਥੇ ਲਿਖਿਆ ਆ ਰਸਟਨ कुछ करके इत मैं माता यूम करना पैना आ देखो कि पुरानी है यह सारे लीवर लूवर मैनुअल आडा किडा लोहा लगाया तकड़ी कारागिरी ही पुरानी भी साइंस तो हूँ चली है ज्यादा जी पहली साइंस लाई हो ज्यादा ही तकड़ी लाई हो नहीं
ਉਧਰ ਅਸੀਂ ਸ਼ੈਡ ਤੇ ਪੇਂਟ ਕਰਨਾ ਸਾਡੇ ਇੱਕ ਗਾਰਡਨ ਸ਼ੈਡ ਆ ਇੱਕ ਸਪੋਰਟਸ ਸ਼ੈਡ ਹਾਂਜੀ ਕਿਦਾਂ ਸਾਰੇ ਅੱਜ ਦਿਖਾਲਦੇ ਤੁਹਾਨੂੰ ਟੀ ਪੁਨੇ ਦੀ ਕੁਆਰੀ ਪਾਰਕ ਤੇ ਬਹੁਤੇ ਫੁੱਲ ਫਲ ਹੈ ਨਹੀਂਗੇ ਜਿਹੜੇ ਜੋ ਐਕਸਪੈਕਟ ਕਰਕੇ ਅਸੀਂ ਆਏ ਸੀਗੇ ਵੀ ਇੱਥੇ ਫੁੱਲ ਵਗੈਰਾ ਵਧੀਆ ਖਿੜੇ ਹੋਣਗੇ ਚੜ੍ਹਾਈ ਚੜ੍ਹਦਾ ਪਿਆ ਸਾਹ ਚੜਿਆ ਆ ਪਰ ਸੋਹਣੀ ਹੈ ਪਾਰਕ ਘੁੰਮਣ ਨੂੰ ਤੁਹਾਡੀ ਸਿਹਤ ਲਈ ਵੀ ਸੋਹਣੀ ਆ ਲੱਤਾਂ ਫੁੱਲਦੀਆਂ ਜਦੋਂ ਨਾ ਮਾੜਾ ਮੋਟਾ ਪਤਾ ਲੱਗਦਾ ਵੀ ਸਰੀਰ 'ਚ ਕਿੰਨੀ ਕੁ ਜਾਨ ਆ ਅਤੇ ਆ ਜਾਓ ਨਾਲ ਨਾਲ ਤੁਹਾਨੂੰ ਦਿਖਾਲਦੇ ਹਾਂ ਅਤੇ ਪਾਰਕ 'ਚ ਛੋਟੇ ਛੋਟੇ ਫੁੱਲ ਹਾਰਬਸ ਜਿੱਧਰ ਜਿੱਧਰ ਜੋ ਜੋ ਹੈਗਾ ਇਹਨੀ ਸਾਈਨ ਬੋਰਡ ਵਗੈਰਾ ਲਗਾਇਓ ਆ ਅਤੇ ਇੱਕ ਚੀਜ਼ ਹੋਰ ਦਿਖਾਲਦਾ ਤੁਹਾਨੂੰ ਇੱਥੇ ਇਹਨਾਂ ਦਾ ਪੁਰਾਣਾ ਸਮਾਨ ਵਗੈਰਾ ਪੁਰਾਣੇ ਟਾਈਮ 'ਤੇ ਖੇਤੀ ਖੁਤੀ ਕਰਦੇ ਸੀ ਜਦੋਂ ਉਹ ਕੀ ਵਰਤਦੇ ਸੀਗੇ ਅਤੇ ਉਹ ਵੀ ਸਾਰਾ ਸਮਾਨ ਵੱਖੋ ਵੱਖਰੀ ਜਗ੍ਹਾ 'ਤੇ ਰੱਖਿਆ ਹੋਇਆ ਸਭ ਤੋਂ ਪਹਿਲਾਂ ਮੈਂ ਪਿੱਛੋਂ ਲੰਘ ਕੇ ਆਇਆ ਆਹ ਵਾਲਾ ਗੇਟ ਗੱਡੀ ਖੜ੍ਹੀ ਕਰਕੇ ਇੱਧਰ ਦੀ ਆਉਂਦੇ ਹਾਂ ਤੁਸੀਂ ਚੜ੍ਹ ਕੇ ਸਾਹ ਵੀ ਇੱਧਰ ਦੀ ਆਉਂਦੇ ਹਾਂ ਚੜ੍ਹਦਾ ਥੋੜ੍ਹੀ ਜਿਹੀ ਚੜ੍ਹਾਈ ਪੈਂਦੀ ਅਤੇ ਆਹ ਫੁੱਲ ਵੱਖੋ ਵੱਖੋ ਤਰ੍ਹਾਂ ਦੇ ਛੋਟੇ ਛੋਟੇ ਫੁੱਲ ਆ ਇਹਨਾਂ ਦਾ ਜਿੱਦਾਂ ਕੋਈ ਗੱਡਾ ਟਾਈਪ ਲੱਗਦਾ ਅਤੇ ਇੱਕ ਸਾਈਡ 'ਤੇ ਆਰਾ ਜਿਹਾ ਵੀ ਲੱਗਾ ਆ ਆਹ ਸਾਰੇ ਛੋਟੇ ਛੋਟੇ ਫੁੱਲ ਲੱਗੇ ਵਾ ਅਤੇ ਵੱਖੋ ਵੱਖੋ ਤਰ੍ਹਾਂ ਦੇ ਵਿਊ ਵੀ ਬਹੁਤ ਸੋਹਣਾ ਇੱਥੇ ਇਹ ਹੈਗੀ ਆ ਤਿਰੰਗੇ ਦੇ ਵਿੱਚ ਟੀ ਪੂਨਾ ਸਵਰ ਪੈਂਦਾ ਉਹਦੇ ਵਿੱਚ ਆ ਇਹ ਬਹੁਤ ਸੋਹਣੀ ਆ ਦਾ ਸਮੈਲ ਜਿਹੜੀ ਆ ਪੌਦਿਆਂ ਦੀ ਬਹੁਤ ਸੋਹਣੀ ਆ ਵੱਖੋ ਵੱਖਰੇ ਫੁੱਲ ਤੁਹਾਨੂੰ ਦੇਖਣ ਨੂੰ ਮਿਲਣੇ ਆ ਗਾਂ ਤੋਂ ਗਾਂ ਪਰ ਬਹੁਤ ਹੀ ਸੋਹਣੇ ਫੁੱਲ ਆ ਇਸ ਤੋਂ ਅੱਗੇ ਆ ਦੇਖੋ ਗਾਂ ਨੂੰ ਪੌੜੀਆਂ ਚੜ੍ਹਨੀਆਂ ਉੱਪਰ ਨੂੰ ਉੱਪਰੋਂ ਉੱਪਰੀ ਇਹ ਘੁੰਮਦਾ ਵੀ ਆ ਅਤੇ ਦੂਜੀ ਸਾਈਡ 'ਤੇ ਤੁਹਾਨੂੰ ਦਿਖਾਲਦੇ ਇੱਕ ਹੋਰ ਦ੍ਰਿਸ਼ ਮਾਊਂਟ ਮੈਗਨੋਈ ਵਾਲੀ ਪਹਾੜੀ ਉਹ ਦੇਖੋ ਜਿੱਦਾਂ ਪਹਿਲੀ ਵੀਡੀਓ 'ਚ ਤੁਹਾਨੂੰ ਦਿਖਾਲੀ ਸੀ ਨਾ ਐਨ ਪੁਜੀਸ਼ਨ ਤੋਂ ਆਪਾਂ ਪਈ ਕਾਇਆ ਅਤੇ ਫਾਲਤੂ ਵੀ ਇਹ ਪਹਾੜੀ ਦੀ ਸੀ ਦੇਖੋ ਅਤੇ ਇਹ ਇੱਧਰੋਂ ਵੀ ਬਹੁਤ ਵਧੀਆ ਵਿਊ ਆਉਂਦਾ ਇਹਦਾ ਦੇਖੋ ਫੁੱਲ ਤਾਂ ਹੈਗੇ ਆ ਵਧੀਆ ਵਧੀਆ ਅਤੇ ਫੁੱਲਾਂ ਦੀ ਖੁਸ਼ਬੂ ਵੀ ਇੰਨੀ ਸੋਹਣੀ ਆ ਕਿ ਸ਼ਾਂਤੀਏ ਬਹਿਣ ਨੂੰ ਦਿਲ ਕਰਦਾ ਇੱਥੇ ਪਰ ਹੈ ਚੜ੍ਹਾਈ ਸਿੱਧੀ ਅਤੇ ਜਿਗਰੇ ਨਾਲ ਹੀ ਚੜ੍ਹ ਹੁੰਦਾ ਆਹ ਪੌੜੀਆਂ ਦੇਖ ਲਓ ਸਿੱਧੀਆਂ ਹੀ ਸਿੱਧੀ ਚੜ੍ਹਾਈ ਉੱਪਰ ਨੂੰ ਚੜ੍ਹਦੀ ਇਹਦਾ ਨੈਣਾ ਦੇਵੀ ਦੇ ਨਹੀਂ ਪਹਾੜੀ 'ਤੇ ਪੌੜੀਆਂ ਚੜ੍ਹ ਕੇ ਜਾਈਦਾ ਬਸ ਉਹੀ ਹਾਲ ਆ ਚੜ੍ਹਾਈ ਸਿੱਧੀ ਚੜ੍ਹਦੀ ਆ ਵਾਹ ਜੀ ਵਾਹ ਵਾਹ ਜੀ ਵਾਹ ਹੋਈ ਪਈ ਪਹਿਲਾਂ ਤਾਂ ਹਜੇ ਸਾਹ ਹੀ ਨਹੀਂ ਡਲਦਾ ਪਰ ਉੱਪਰ ਆ ਕੇ ਆਹ ਦੇਖੋ ਦ੍ਰਿਸ਼ ਓਹੋ ਹੋ ਉੱਪਰੋਂ ਹਾਈਟ ਤੋਂ ਸਾਰਾ ਹੀ ਦੀਦਾ ਲਓ ਇੱਕ ਹੋਰ ਟਰੈਕ ਤੁਹਾਨੂੰ ਦਿਖਾਲਦੇ ਹਾਂ ਅਮੈਰੀਕਾ ਦੀ ਡੌਂਕੀ ਤੋਂ ਬਾਅਦ ਬੜੇ ਟਾਈਮ ਬਾਅਦ ਇਕੱਠੇ ਇੰਨੇ ਪਹਾੜ ਚੜ੍ਹਨ ਲੱਗੇ ਹਾਂ ਹੁਣ ਤਾਂ ਜ਼ੋਰ ਲੱਗਣ ਡਿਆ ਜਦੋਂ ਡੌਂਕੀ ਲਾਈ ਸੀ ਅਮੈਰੀਕਾ ਦੀ ਉਦੋਂ ਦਿਹਾੜੀ ਦੇ ਤਿੰਨ ਤਿੰਨ ਪਹਾੜ ਚੜ੍ਹੇ ਸੀ ਪਰ ਗੱਲ ਵੀ 10 ਸਾਲ ਪਹਿਲਾਂ ਦੀ ਉਦੋਂ ਡੌਂਕਰ ਸਾਲੇ ਰੁਕਣ ਨਹੀਂ ਦਿੰਦੇ ਹੁੰਦੇ ਸੀ ਅਤੇ ਪਰ ਵਧੀਆ ਇੱਥੇ ਵੀ ਆਓ ਟਾਈਮ ਕੱਢ ਕੇ 2-3 ਘੰਟੇ ਦਾ ਖੁੱਲ੍ਹਾ ਅਤੇ ਇਕੱਲੇ ਇਕੱਲੇ ਟਰੈਕ 'ਤੇ ਘੁੰਮ ਕੇ ਦੇਖੋ ਨਾਲੇ ਤੁਹਾਡੀ ਟਰੈਕਿੰਗ ਹੋ ਜਾਂਦੀ ਆ ਨਾਲੇ ਵਧੀਆ ਟਾਈਮ ਪਾਸ ਆਉਣਾ ਚਾਹੀਦਾ ਨਾਲੇ ਹੈ ਨੇੜੇ ਇਹ ਤਿਰੰਗੇ ਪਾਪਾ ਮੋਆ ਏਰੀਏ ਵਾਲਿਆਂ ਨੂੰ ਤਾਂ ਜਮ੍ਹਾਂ ਹੀ ਨੇੜੇ ਆ ਜਦੋਂ ਕਿਤੇ ਮੀਂਹ ਵਗੈਰਾ ਪੈਂਦਾ ਹੋਵੇ ਫਿਰ ਤਾਂ ਹੋਰ ਵਧੀਆ ਫਿਰ
ਫੀਲਿੰਗ ਵੀ ਅੱਜ ਤਾਂ ਇਦਾਂ ਆਉਂਦੀ ਪਈ ਹੈ ਤਾਂ ਡੌਂਕੀ ਲਾਉਂਦੇ ਹੁੰਦੇ ਆਪਾਂ ਹੋਏ ਆਹ ਪ੍ਰਜਾਤੀ ਦੀ ਤਿਤਲੀਆਂ ਦਾ ਘਰ ਜਿਹਾ ਆ ਆਹ ਪਰ ਮੈਨੂੰ ਅੰਦਰ ਵੀ ਕੋਈ ਦਿਖ ਨਹੀਂ ਰਹੀ ਇਹਨੇ ਜਾਲੀ ਲਾਈ ਹੋ ਅੰਦਰ ਬੂਟੇ ਜਿਹੇ ਆ ਅਤੇ ਸ਼ਾਇਦ ਬੂਟਿਆਂ 'ਚ ਬੈਠੀ ਹੋਊਗੀ ਅੰਦਰ ਵੀ ਕੋਈ ਦਿਖ ਨਹੀਂ ਰਿਹਾ ਹਾਂ ਡੂਮੜੇ ਦੀਆਂ ਮੋਟੀਆਂ ਮੋਟੀਆਂ ਮੱਖੀਆਂ ਜ਼ਰੂਰ ਹੈਗੀਆਂ ਅੱਜ ਤਾਂ ਫੁੱਲ ਬਹੁਤ ਸੋਹਣੇ ਖਿੜ ਰਹੇ ਆ ਹੁਣ ਅੱਜ ਕੱਲ੍ਹ ਇੱਥੇ ਬਰਸਾਤ ਚੱਲਣ ਡਈ ਆ ਇੰਡੀਆ 'ਚ ਜਿੱਦਾਂ ਫਰਵਰੀ 'ਚ ਹੁੰਦੀ ਨਾ ਇਹ ਬਸੰਤ ਵਾਲਾ ਹੀ ਮਾਹੌਲ ਆ ਅੱਜ ਕੱਲ੍ਹ ਇੱਥੇ ਆ ਇੱਧਰ ਵੀ ਬਟਰਫਲਾਈ ਵਾਲੀਆਂ ਉਹ ਤਿਤਲੀਆਂ ਵਾਲਾ ਆਹ ਜਾਲਾ ਜਿਹਾ ਬੰਨਿਆ ਅੰਦਰ ਫੁੱਲ ਫੁੱਲ ਵੀ ਹੈਗੇ ਆ ਅਤੇ ਅੰਦਰ ਹੋਣਗੀਆਂ ਵੀ ਅਤੇ ਬਰੀਡਿੰਗ ਏਰੀਆ ਉਹਨਾਂ ਦਾ ਸਾਰਾ ਕੁਛ ਇੱਥੇ ਅੰਦਰ ਸਾਈਨ ਬੋਰਡ ਵਗੈਰਾ ਵੀ ਲਗਾਏ ਆ ਅਤੇ ਇੱਕ ਹੋਰ ਤੁਹਾਨੂੰ ਦਿਖਾਲਦਾ ਉਹ ਜਿੱਥੇ ਤੱਕ ਤੁਹਾਨੂੰ ਮੇਰੀ ਉਂਗਲ ਦੀਦੀ ਆ ਉੱਥੇ ਉੱਪਰ ਵੀ ਟਰੈਕ ਆ ਅਤੇ ਲੋਕ ਤੁਰੇ ਜਾਂਦੇ ਉੱਥੇ ਆਪਣੇ ਤੋਂ ਤਾਂ ਨਹੀਂ ਚੜ੍ਹ ਹੋਇਆ ਹੁਣ ਸਾਹ ਬਹੁਤ ਚੜ੍ਹਦਾ ਕੋਈ ਨਹੀਂ ਇੱਥੇ ਦਾ ਪ੍ਰੋਗਰਾਮ ਇੱਦਾਂ ਹੀ ਵਧੀਆ ਸੀ ਆਓ ਇੱਥੇ ਅਤੇ ਘੁੰਮ ਫਿਰ ਕੇ ਜਾਓ ਕਿਤੇ ਆਹ ਕਲੋਕ ਆ ਪੁਰਾਣਾ ਪੁਰਾਣੇ ਸਮਿਆਂ ਦਾ ਆਪਣੇ ਪੰਜਾਬੀ ਕਮਿਊਨਿਟੀ ਦੇ ਬੰਦਿਆਂ ਨੂੰ ਪਤਾ ਹੋਣਾ ਸ਼੍ਰੀ ਦਰਬਾਰ ਸਾਹਿਬ ਦੇ ਜਦੋਂ ਆਪਾਂ ਜਾਂਦੇ ਮੱਥਾ ਟੇਕਣ ਅਤੇ ਰਾਸਤੇ ਦੇ ਵਿੱਚ ਲੈਫਟ ਸਾਈਡ ਦੇ ਉੱਤੇ ਨਾ ਪਿੱਲਰ ਦੇ ਉੱਤੇ ਇੱਦਾਂ ਦਾ ਸੇਮ ਕਲੋਕ ਲੱਗਾ ਹੋਇਆ ਆ ਇਹਦੇ ਉੱਤੇ ਨੰਬਰਿੰਗ ਵਗੈਰਾ ਕੁਛ ਹੋਰ ਹਿਸਾਬ ਨਾਲ ਆ ਉਹਦੇ ਉੱਤੇ ਕੁਛ ਹੋਰ ਹਿਸਾਬ ਨਾਲ ਜੇ ਤੁਸੀਂ ਸਰਚ ਕਰੋਗੇ ਤਾਂ ਇਹ ਸੇਮ ਆ ਇਹ ਮਤਲਬ ਪਰਛਾਵੇਂ ਦੇ ਨਾਲ ਇਸ ਪਰਛਾਵੇਂ ਦੇ ਨਾਲ ਟਾਈਮ ਦੱਸਦਾ ਇਸ ਵੇਲੇ ਪਰਛਾਵਾਂ ਕਿੱਥੇ ਗਿਆ ਮੈਂ ਕਿਹਾ ਤੁਹਾਨੂੰ ਐਗਜੈਕਟ ਹੀ ਟਾਈਮ ਦੱਸ ਦਿੰਦੇ ਅਤੇ 3 ਵਜੇ ਆ ਇਸ ਵੇਲੇ ਆ ਪਰਛਾਵਾਂ ਦੇਖੋ 3 ਵਜੇ 'ਤੇ ਆ ਰਿਹਾ ਬਿਲਕੁਲ ਐਗਜੈਕਟ 3 ਵਜੇ 'ਤੇ ਪਰਛਾਵਾਂ ਆ ਰਿਹਾ ਬੜੀ ਤਕੜੀ ਸਾਇੰਸ ਲਾਈ ਹੈ ਇਹਦੇ ਪਿੱਛੇ ਵੀ ਸਰਕਾਰੀਆਂ ਇਹਨਾਂ ਦੀਆਂ ਦੇਖਣ ਨੂੰ ਹੋਰ ਬਹੁਤ ਆ ਇੱਥੇ ਆ ਬੈੱਲ ਟੰਗੀ ਆ ਅੰਬ ਦੇ ਬੂਟੇ ਦੇ ਨਾਲ ਅਤੇ ਆ ਲਓ ਫੁੱਲ ਇਹਦੇ 'ਚ ਹੀ ਲਾਤੇ ਨਹੀਂ ਆ ਇਹਨਾਂ ਦਾ ਸਟੈਚੂ ਪੁਰਾਣੇ ਇਹਨਾਂ ਦੇ ਕੋਈ ਪੀਰ ਪੈਗੰਬਰ ਦਾ ਜੌਨ ਰੋਏ ਇੰਜੀਨੀਅਰ ਹੋਇਆ ਇੱਥੇ ਦਾ ਕੋਈ 2009 ਦੇ ਵਿੱਚ ਆ ਇੱਕ ਵਾਰ ਫੇਰ ਇੱਧਰਲਾ ਵਿਊ ਦੇਖ ਲਓ ਮਾਊਂਟ ਵੱਲ ਦਾ ਆ ਇੱਧਰਲੀ ਸਾਈਡ 'ਤੇ ਕੈਕਟਸ ਦੇ ਬੂਟੇ ਵੀ ਹੈਗੇ ਆ ਦੇਖੋ ਕਿੰਨੇ ਸੋਹਣੇ ਲੱਗਦੇ ਆ ਅਤੇ ਜੇ ਥੋੜ੍ਹੀ ਜਿਹੀ ਰੌਕ ਗਾਰਡਨ ਨਾਲ ਹੀ ਫੀਲਿੰਗ ਲੈਣੀ ਆ ਅਤੇ ਉਹ ਦੇਖੋ ਟੁੱਟੇ ਭੱਜੇ ਸ਼ੀਸ਼ਿਆਂ ਦੇ ਨਾਲ ਜ਼ੂਮ ਕਰਕੇ ਦਿਖਾ ਦਿੰਦਾ ਮੈਂ ਆ ਵੀ ਇਹ ਟੁੱਟੇ ਭੱਜੇ ਸ਼ੀਸ਼ਿਆਂ ਦੇ ਨਾਲ ਹੈ ਨਾ ਉਹ ਬਣਾਏ ਹੋਏ ਆ ਕਪਲ ਨਾਲ ਉਹਨਾਂ ਦਾ ਡੌਗੀ ਆ ਗਮਲਾ ਲੈ ਕੇ ਬੈਠੇ ਆ ਅਤੇ ਉਹ ਬੂਟਾ ਪਲਾਂਟ ਕਰ ਰਿਹਾ ਗਮਲੇ 'ਚ ਦ੍ਰਿਸ਼ ਦਾ ਦਿਖਾ ਲਿਆ ਹੋਇਆ ਆ ਆਹ ਟਰੈਕ ਜਾਂਦਾ ਥੱਲੇ ਨੂੰ ਅਤੇ ਟਾਈਮ ਥੋੜ੍ਹਾ ਘੱਟ ਆ ਅਸੀਂ ਤਾਂ ਅੱਧ ਕੁ ਝੁੰਮੜ ਪਏ ਹਾਂ ਥੱਲੇ ਜ਼ੋਰ ਵੀ ਲੱਗ ਗਿਆ ਉੱਦਾਂ ਕਿਉਂਕਿ ਪਹਿਲਾਂ ਮੈਕਲੈਰਨ ਫਾਲ ਗਏ ਸੀ ਅਤੇ ਉਹ ਵੀ ਵੀਡੀਓ ਮੈਂ ਇਸੇ ਵੀਡੀਓ 'ਚ ਐਡ ਕਰ ਦੂੰਗਾ ਅਤੇ ਦੋਈ ਏਰੀਏ ਇਕੱਠੇ ਦੇਖ ਲਿਓ ਤੁਸੀਂ ਦੋਈ ਏਰੀਏ ਘੁੰਮਣ ਵਾਲੇ ਆ ਖੁੱਲ੍ਹਾ ਜਿਹਾ ਟਾਈਮ ਕੱਢ ਕੇ ਅਸੀਂ ਤੁਰ ਪਏ ਥੱਲੇ ਨੂੰ ਹੁਣ ਬਾਕੀ ਦੇਖਦੇ ਹਾਂ ਲੱਭਦੇ ਹਾਂ ਕੋਈ ਹੋਰ ਪਲੇਸ ਤੁਹਾਨੂੰ ਦਿਖਾਲਣ ਲਈ ਨਿਊਜ਼ੀਲੈਂਡ ਦਾ ਨੇੜੇ ਤੇੜੇ ਵਾਲਾ ਅਤੇ ਮਿਲਾਂਗੇ ਫਿਰ ਉਸ ਵੀਡੀਓ ਦੇ ਵਿੱਚ ਓਕੇ ਜੀ